नमस्कार, स्वागत है जी खबरों इस बुलेटिन समय। मैं रमन कुमार। पहला एक नज़र चुनवी खबरों पर। देश में हूँ तक कोरोना वायरस नाल प्रभावित लोगों की गिनती 1965 हुई। इस वेले कोरोना वायरस के 1764 सरगर्म केस मौजूद। कोरोना वायरस की पुष्टि वाले 150 मरीजों को सेहतयाब होने मगरों हूँ तक मिली छुट्टी। देश भर में हूँ तक कोविड-19 नाल 50 व्यक्तियों की मौत। प्रधानमंत्री नरेंद्र मोदी वालों कोरोना वायरस की स्थिति बारे आज वख-वख सूबों के मुख्यमंत्रियों नाल वीडियो कॉन्फ्रेंसिंग राही मीटिंग। केंद्र ने सूबे नूं लॉकडाउन या कर्फ्यू विच ढिल देण तों वरजदिआं लॉकडाउन दा सख्ती नाल पालन करन लई आख्या। श्री दरबार साहब दे साबका हजूरी रागी पदम श्री निर्मल सिंह खालसा दी कोरोना वायरस कारण मौत। पंजाब विच कोरोना वायरस की पुष्टि वाले सेहतयाब हुए एको एक मरीज ने लोगों को कोरोना वायरस तो डरन की बजाय पूरी तरह एहतियात वरतन अते सेहत विभाग वालों दिते जा रहे दिशा निर्देशों अनुसार चलन की दिती नसीहत। रोपड़ जिले के एक अध्यापक ने कर्फ्यू दौरान घर बैठ के फर्नीचर बनाने का अपना शौक पूरा कर दिया। 8 अलमारियां तैयार कीतियां। खबरों का विस्तार। देश में कोरोना वायरस के 298 नवे पॉजिटिव मामले के सामने आने नाल इस महामारी नाल प्रभावित मरीजों की गिनती 1965 हो गई है, जिन्हों में 1764 एक्टिव मामले हैं। केंद्रीय सेहत मंत्रालय के बुलारे ने दसिया कि कोरोना वायरस के 12 होर मरीजों की मौत होने नाल मृतकों की गिनती 50 तक पहुँच गई है। उन्हें कहा कि 150 व्यक्तियों को ठीक होने बाद हस्पतालों से छुट्टी दे दी गई है। मंत्रालय ने कल कहा कि देश में कोरोना वायरस के पॉजिटिव मरीजों की गिनती में वाधे का सब तो वड्डा कारण दिल्ली में तबलीगी जमात के समागम में विदेशों तो आए लोगों का हिस्सा लेना है। और समागम तो बाद वो देश के कई हिस्सों में चले गए सन, जिस नाल कोरोना के मरीजों की गिनती में वाधा होया है। मंत्रालय ने कहा कि देश की राजधानी दिल्ली में मरकज़ निजामुद्दीन कोरोना के मामलों का हॉटस्पॉट बन गया, जिन्हों लोगों ने पिछले महीने इस तबलीगी समागम में हिस्सा लिया। उन्होंने कई इस बीमारी नाल पीड़ित पाए गए सन। विश्व सेहत संगठन WHO के डायरैक्टर जनरल डॉक्टर टेड्रोस अदनॉन ने भारत सरकार वालों कोविड-19 के टाकरे लिए चुके जा रहे कदमों की शलाघा की है। एक मीडिया ब्रीफिंग दौरान उन्होंने कहा कि प्रधानमंत्री नरेंद्र मोदी वालों कोविड-19 के संकट दरमियान देश की लोड़वंद गरीब जनता लिए $24 बिलियन का पैकेज छदाया गया, जिस विच कोई 80 करोड़ गरीब लोगों को मुफ्त भोजन ते राशन मुहैया कराना, करीब 20 करोड़ गरीब महिलाओं को नकदी ट्रांसफर करनी, आने 3 महीनों दौरान 8 करोड़ परिवारों को मुफ्त रसोई गैस देना आदि शामिल है। डॉक्टर टेड्रोस ने कहा कि उन्होंने विश्व के वख-वख मुल्कां दीआं सरकारां नूं समाज भलाई प्रोग्रामां राहीं लोड़वंद लोगों नूं भोजन ते होर जरूरी वस्तां मुहैया करवाउण नूं यकीनी बनाउण लई आख्या, तां जो कोविड-19 दा असरदार ढंग नाल टाकरा कीता जा सके। मैनी कंट्रीज आर आस्किंग पीपल टू स्टे एट होम एंड शटिंग डाउन पॉपुलेशन मूवमेंट व्हिच कैन हेल्प टू लिमिट ट्रांसमिशन ऑफ द वायरस but can have unintended consequences for the poorest and most vulnerable people. I have called on governments to put in place social welfare measures to ensure vulnerable people have food and other life essentials during this crisis. In India, for example, Prime Minister Modi has announced a $24 billion package including free food rations for 800 million disadvantaged people, cash transfers to 204 million poor women, and free cooking or gas for 80 million households for them. प्रधानमंत्री नरेंद्र मोदी ने देश में कोविड-19 की स्थिति से आज वीडियो कॉन्फ्रेंस राही कई सूबे के मुख्यमंत्रियों नाल मीटिंग की।
ਮੀਟਿੰਗ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਸਿਹਤ ਮੰਤਰੀ ਡਾਕਟਰ ਹਰਸ਼ ਵਰਧਨ ਵੀ ਮੌਜੂਦ ਸਨ। ਪ੍ਰਧਾਨ ਮੰਤਰੀ ਨੇ ਜਿਨ੍ਹਾਂ ਸੂਬਿਆਂ ਦੇ ਮੁੱਖ ਮੰਤਰੀਆਂ ਨਾਲ ਵੀਡੀਓ ਕਾਨਫਰੰਸਿੰਗ ਰਾਹੀਂ ਗੱਲਬਾਤ ਕੀਤੀ, ਉਨ੍ਹਾਂ ਵਿੱਚ ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ, ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ YS ਜਗਨ ਮੋਹਨ ਰੈਡੀ, ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਜੈਰਾਮ ਠਾਕੁਰ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਤੇਲੰਗਾਨਾ ਦੇ ਮੁੱਖ ਮੰਤਰੀ KE ਚੰਦਰ ਸ਼ੇਖਰ ਰਾਓ ਸ਼ਾਮਲ ਸਨ। ਕੇਂਦਰ ਨੇ ਸਾਰੇ ਸੂਬਿਆਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਕਿਹਾ ਕਿ ਉਹ ਕੋਰੋਨਾ ਵਾਇਰਸ ਦੇ ਖਦਸ਼ੇ ਨੂੰ ਵੇਖਦਿਆਂ ਆਪੋ ਆਪਣੇ ਸੂਬੇ ਵਿੱਚ ਦੇਸ਼ ਵਿਆਪੀ ਲਾਕਡਾਊਨ ਨੂੰ ਸਖਤੀ ਨਾਲ ਲਾਗੂ ਕਰਨ। ਕੇਂਦਰੀ ਗ੍ਰਹਿ ਸਕੱਤਰ ਅਜੇ ਭੱਲਾ ਨੇ ਸਾਰੇ ਹੀ ਸੂਬਿਆਂ ਦੇ ਮੁੱਖ ਸਕੱਤਰਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਪ੍ਰਸ਼ਾਸਕਾਂ ਨੂੰ ਇੱਕ ਪੱਤਰ ਲਿਖ ਕੇ ਕਿਹਾ ਕਿ ਸਰਕਾਰ ਦੇ ਧਿਆਨ ਵਿੱਚ ਇਹ ਗੱਲ ਆਈ ਹੈ ਕਿ ਲਾਕਡਾਊਨ ਦੌਰਾਨ ਕੁਝ ਸੂਬਿਆਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਢਿੱਲ ਦਿੱਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਇਸ ਤਰ੍ਹਾਂ ਦੀ ਟੇਲ ਜਾਂ ਲੋਕਾਂ ਨੂੰ ਬਾਹਰ ਆਉਣ ਜਾਣ ਸੰਬੰਧੀ ਛੂਟਾਂ ਲਾਕਡਾਊਨ ਦੀ ਉਲੰਘਣਾ ਹੈ। ਉਨ੍ਹਾਂ ਕਿਹਾ ਕਿ ਜੇਕਰ ਇਸ ਤਰ੍ਹਾਂ ਦੀਆਂ ਛੂਟਾਂ ਨੂੰ ਬੰਦ ਨਾ ਕੀਤਾ ਗਿਆ ਤਾਂ COVID-19 ਨੂੰ ਫੈਲਣ ਤੋਂ ਰੋਕਣ ਲਈ ਕੀਤੇ ਗਏ ਸਾਰੇ ਹੀ ਉਪਰਾਲੇ ਨਾਕਾਮ ਹੋ ਜਾਣਗੇ। ਕੈਬਨਿਟ ਸਕੱਤਰ ਰਾਜੀਵ ਗਾਬਾ ਨੇ ਦੇਸ਼ ਦੇ ਸਾਰੇ ਹੀ ਸੂਬਿਆਂ ਨੂੰ ਕਿਹਾ ਕਿ ਦਿੱਲੀ ਵਿੱਚ ਤਬਲੀਗੀ ਜਮਾਤ ਦੇ ਸਮਾਗਮ ਵਿੱਚ ਸ਼ਾਮਲ ਲੋਕਾਂ ਦੇ ਸੰਪਰਕ ਵਿੱਚ ਆਏ ਵਿਅਕਤੀਆਂ ਦੀ ਤੇਜ਼ੀ ਨਾਲ ਭਾਲ ਕੀਤੀ ਜਾਵੇ। ਉਨ੍ਹਾਂ ਕਿਹਾ ਕਿ ਇਸ ਘਟਨਾ ਨਾਲ ਦੇਸ਼ ਵਿੱਚ COVID-19 ਦੀ ਮਹਾਂਮਾਰੀ ਦਾ ਖਤਰਾ ਬਹੁਤ ਵੱਧ ਗਿਆ ਹੈ। ਸਾਰੇ ਹੀ ਸੂਬਿਆਂ ਦੇ ਮੁੱਖ ਸਕੱਤਰਾਂ ਅਤੇ ਪੁਲਿਸ ਮੁਖੀਆਂ ਨਾਲ ਵੀਡੀਓ ਕਾਨਫਰੰਸ ਰਾਹੀਂ ਗੱਲਬਾਤ ਕਰਦਿਆਂ ਉਨ੍ਹਾਂ ਕਿਹਾ ਕਿ ਜਮਾਤ ਦੇ ਲੋਕਾਂ ਦੇ ਸੰਪਰਕ ਵਿੱਚ ਆਏ ਵਿਅਕਤੀਆਂ ਦਾ ਪਤਾ ਲਗਾਉਣ ਲਈ ਜੰਗੀ ਪੱਧਰ 'ਤੇ ਕੰਮ ਕੀਤਾ ਜਾਵੇ। ਉਨ੍ਹਾਂ ਕਿਹਾ ਕਿ ਸਮਾਗਮ ਵਿੱਚ ਆਏ ਵਿਦੇਸ਼ੀਆਂ ਵੱਲੋਂ ਵੀਜ਼ਾ ਸ਼ਰਤਾਂ ਦਾ ਉਲੰਘਣ ਕੀਤਾ ਗਿਆ। ਉਨ੍ਹਾਂ ਸੂਬਿਆਂ ਵਿੱਚ ਵਿਦੇਸ਼ੀਆਂ ਅਤੇ ਜਮਾਤ ਦੇ ਪ੍ਰਬੰਧਕਾਂ ਵਿਰੁੱਧ ਵੀਜ਼ਾ ਸ਼ਰਤਾਂ ਦੀ ਉਲੰਘਣਾ ਅਧੀਨ ਕਾਰਵਾਈ ਸ਼ੁਰੂ ਕਰਨ ਲਈ ਵੀ ਆਖਿਆ ਹੈ। ਦਿੱਲੀ ਦੇ ਨਿਜ਼ਾਮਉਦੀਨ ਮਰਕਜ਼ ਤੋਂ ਤਬਲੀਗੀ ਸਮਾਗਮ ਵਿੱਚ ਭਾਗ ਲੈਣ ਮਗਰੋਂ ਧਰਮ ਪ੍ਰਚਾਰਕ ਦੇਸ਼ ਦੇ ਕਈ ਸੂਬਿਆਂ ਵਿੱਚ ਗਏ ਨੇ, ਜਿਸ ਨਾਲ ਇਹਨਾਂ ਸੂਬਿਆਂ ਵਿੱਚ ਸਰਕਾਰਾਂ ਅਤੇ ਪ੍ਰਸ਼ਾਸਨ ਪੰਬਾ ਪਾਰ ਹੋ ਗਏ ਨੇ। ਪੰਜਾਬ ਵਿੱਚ ਵੀ ਕੁਝ ਜ਼ਿਲ੍ਹਿਆਂ ਵਿੱਚ ਤਬਲੀਗੀ ਮੁਸਲਮਾਨ ਨਿਜ਼ਾਮਉਦੀਨ ਤੋਂ ਪਰਤੇ ਨੇ। ਸੰਗਰੂਰ ਜ਼ਿਲ੍ਹੇ ਦੇ ਮਲੇਰਕੋਟਲਾ ਵਿੱਚ ਵੀ ਇਹ ਲੋਕ ਆਏ ਨੇ। ਮਲੇਰਕੋਟਲਾ ਦੇ SDM ਬਿਕਰਮਜੀਤ ਸਿੰਘ ਪਾਂਧੇ ਨੇ ਦੱਸਿਆ ਕਿ ਤਬਲੀਗੀ ਸਮਾਗਮ ਤੋਂ ਪਰਤੇ ਮਲੇਰਕੋਟਲਾ ਦੇ ਵਸਨੀਕਾਂ ਦੀ ਗਿਣਤੀ 17 ਦੇ ਕਰੀਬ ਹੈ, ਜਿਨ੍ਹਾਂ ਦੇ ਨਮੂਨੇ ਟੈਸਟ ਲਈ ਭੇਜੇ ਗਏ ਹਨ। ਮਲੇਰਕੋਟਲਾ ਦੇ SMO ਡਾਕਟਰ ਜਸਵਿੰਦਰ ਸਿੰਘ ਅਨੁਸਾਰ ਇਹਨਾਂ ਵਿਅਕਤੀਆਂ ਵਿੱਚ ਕੋਰੋਨਾ ਵਾਇਰਸ ਦੇ ਕੋਈ ਵੀ ਲੱਛਣ ਨਹੀਂ ਪਾਏ ਗਏ ਅਤੇ ਇਹਨਾਂ ਦੀਆਂ ਰਿਪੋਰਟਾਂ ਨੈਗੇਟਿਵ ਆਈਆਂ ਹਨ। ਉਹਨਾਂ ਇਹ ਵੀ ਦੱਸਿਆ ਹੈ ਕਿ ਇਹਨਾਂ ਵਿੱਚੋਂ 70 ਵਰ੍ਹਿਆਂ ਦੇ ਇੱਕ ਬਜ਼ੁਰਗ ਨੂੰ ਖਾਂਸੀ, ਜ਼ੁਕਾਮ ਅਤੇ ਬੁਖਾਰ ਦੀ ਸ਼ਿਕਾਇਤ ਕਾਰਨ ਪਟਿਆਲਾ ਦੇ ਰਾਜੇਂਦਰਾ ਹਸਪਤਾਲ ਵਿੱਚ ਰੈਫਰ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਇਹ ਵਿਅਕਤੀ ਨਿਜ਼ਾਮਉਦੀਨ ਮਰਕਜ਼ ਜਾਣ ਤੋਂ ਪਹਿਲਾਂ ਵੀ ਬਿਮਾਰ ਸੀ। ਵਾਲੇ ਜਾਂ ਦੂਸਰੇ ਮਿਲੇ ਕਿਸੇ 'ਚ ਵੀ ਕੋਈ ਸਿੰਪਟਮ ਨਹੀਂ ਹੈਗਾ ਸਾਡੇ ਕੋਲ, ਅਸੀਂ ਕਿਉਂ ਉਸ ਚੀਜ਼ ਨੂੰ ਹਾਈਲਾਈਟ ਕਰੀ ਜਾ ਰਹੇ ਹਾਂ? ਸਾਡੇ ਸਾਰੇ ਮਰੀਜ਼ ਜਿਹੜੇ ਸਾਡੇ ਕੋਲ ਆਏ ਨੇ, ਅਸੀਂ ਚੈੱਕ ਕੀਤੇ ਹੈਗੇ ਆ, ਜਿਹੜੇ ਉਹਨਾਂ ਨੂੰ ਅਸੀਂ ਇਤਿਹਾਸ ਵਜੋਂ ਇਕਾਂਤ ਵਾਸਤੇ ਮੈਂ ਆਲਰੇਡੀ ਕਹਿ ਚੁੱਕਿਆ ਵੀ ਉਹਨਾਂ ਨੂੰ ਕੀਤਾ ਹੈਗਾ, ਜਿਹੜੇ ਉਹਨਾਂ ਬਾਹਰੋਂ ਆਉਂਦੇ ਆ ਉਹਨਾਂ ਨੂੰ 14 ਦਿਨ ਅਸੀਂ ਰੱਖਣਾ ਹੈਗਾ, ਕਿ ਉਹਨਾਂ 'ਚ ਦੇਖਾਂਗੇ ਉਹਨਾਂ ਨੂੰ ਕੋਈ ਸਿੰਪਟਮ ਡਿਵੈਲਪ ਹੁੰਦਾ ਤਾਂ ਫਿਰ ਅਸੀਂ ਉਹ ਵੀ ਕਾਰਵਾਈ ਕਰਾਂਗੇ, ਕਹਾਂ ਉਹਨਾਂ ਨੂੰ ਇਨਵੈਸਟੀਗੇਟ ਕਰਾਂਗੇ। ਅਗਰ ਕੋਈ 14 ਦਿਨ 'ਚ ਨਹੀਂ ਕੁਛ ਹੁੰਦਾ ਤਾਂ ਉਹ ਪੀਰੀਅਡ ਪਾਸ ਕਰ ਜਾਣਗੇ, ਤਾਂ ਉਹ ਮਰੀਜ਼ ਉਹ ਆਪਣੇ ਮਤਲਬ ਪਰਸਨ ਤੋਂ ਫ੍ਰੀ ਹੋ ਜਾਣਗੇ ਇਸ ਗੱਲ ਤੋਂ ਕਿ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਹੈਗੀ। ਸਰ ਸਾਰੇ ਆਪਣੇ ਘਰ ਦੇ ਵਿੱਚ ਹੀ ਇਕਾਂਤਵਾਸ ਕੀਤੇ ਹੋਏ ਆ ਜਿਹੜੇ ਵੀ ਸਾਡੇ ਕੋਲ ਐਂਟਰ ਹੋਏ ਆ। ਕੱਲ੍ਹ ਕੁਛ ਕੁ ਮਰੀਜ਼ ਆਏ ਸੀਗੇ ਸਾਡੇ ਕੋਲ, ਜਿਹਨਾਂ 'ਚੋਂ 12 ਸੀਗੇ 5 ਸੀਗੇ, ਉਹਨਾਂ ਦੇ ਵਿੱਚ ਕੋਈ ਵੀ ਲੱਛਣ ਨਹੀਂ ਪਾਇਆ ਗਿਆ, ਉਹਨਾਂ ਨੂੰ ਅਸੀਂ ਘਰ 'ਚ ਇਕਾਂਤਵਾਸ ਕੀਤਾ ਹੋਇਆ। ਸ਼੍ਰੀ ਹਰਿਮੰਦਰ ਸਾਹਿਬ ਦੇ ਸਾਬਕਾ ਹਜ਼ੂਰੀ ਰਾਗੀ ਪਦਮ ਸ਼੍ਰੀ ਨਿਰਮਲ ਸਿੰਘ ਖਾਲਸਾ ਦੀ ਕੋਰੋਨਾ ਵਾਇਰਸ ਕਾਰਨ ਮੌਤ ਹੋ ਗਈ ਹੈ। ਭਾਈ ਨਿਰਮਲ ਸਿੰਘ ਖਾਲਸਾ ਨੂੰ ਬੀਤੇ ਮੰਗਲਵਾਰ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ ਅਤੇ ਕੱਲ੍ਹ ਉਹਨਾਂ ਦੀ ਕੋਰੋਨਾ ਵਾਇਰਸ ਨਾਲ ਪੀੜਤ ਹੋਣ ਦੀ ਪੁਸ਼ਟੀ ਹੋਈ ਸੀ। ਬੀਤੀ ਰਾਤ ਉਹਨਾਂ ਦੀ ਸਿਹਤ ਵਿਗੜਨ ਤੋਂ ਬਾਅਦ ਉਹਨਾਂ ਨੂੰ ਵੈਂਟੀਲੇਟਰ 'ਤੇ ਪਾ ਦਿੱਤਾ ਗਿਆ। ਭਾਈ ਨਿਰਮਲ ਸਿੰਘ ਖਾਲਸਾ ਨੇ ਅੱਜ ਤੜਕੇ ਕੋਈ 4:30 ਆਖਰੀ ਸਾਹ ਲਏ। ਪੰਜਾਬ ਦੇ ਮੈਡੀਕਲ ਸਿੱਖਿਆ ਅਤੇ ਖੋਜ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਭਾਈ ਨਿਰਮਲ ਸਿੰਘ ਖਾਲਸਾ ਦੇ ਅਕਾਲ ਚਲਾਣ ਦੇ ਗਹਿਰੇ ਦੁੱਖ ਦਾ ਪ੍ਰਗਟਾਓ ਕੀਤਾ ਹੈ। ਸੋਨੀ ਨੇ ਕਿਹਾ ਕਿ ਖਾਲਸਾ ਜੀ ਦੇ ਵਿਛੋੜੇ ਨਾਲ ਸਮੂਹ ਨਾਨਕ ਨਾਮਲੇਵਾ ਸੰਗਤਾਂ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਉਨ੍ਹਾਂ ਦੱਸਿਆ ਕਿ ਭਾਈ ਨਿਰਮਲ ਸਿੰਘ ਜੀ ਦੇ ਪਰਿਵਾਰਕ ਮੈਂਬਰ, ਰਾਗੀ ਜਥੇ ਦੇ ਸਾਥੀਆਂ, ਡਰਾਈਵਰ ਅਤੇ ਸੇਵਾਦਾਰ ਸਮੇਤ ਕੁੱਲ 9 ਲੋਕਾਂ ਨੂੰ ਆਈਸੋਲੇਸ਼ਨ ਵਾਰਡ ਵਿੱਚ ਰੱਖਿਆ ਗਿਆ ਅਤੇ ਉਹਨਾਂ ਦੇ ਸੈਂਪਲ ਜਾਂਚ ਲਈ ਭੇਜੇ ਗਏ ਹਨ। ਇਸ ਤੋਂ ਇਲਾਵਾ ਭਾਈ ਖਾਲਸਾ ਦੇ ਰਿਹਾਇਸ਼ੀ ਇਲਾਕੇ ਸ਼ਹੀਦ ਊਧਮ ਸਿੰਘ ਨਗਰ ਨੂੰ ਸੈਨੇਟਾਈਜ਼ ਕਰਵਾਇਆ ਗਿਆ ਅਤੇ ਉਹਨਾਂ ਦੇ ਸੰਪਰਕ ਵਿੱਚ ਆਉਣ ਵਾਲੇ ਲੋਕਾਂ ਬਾਰੇ ਵੀ ਜਾਣਕਾਰੀ ਇਕੱਤਰ ਕੀਤੀ ਜਾ ਰਹੀ ਹੈ। ਓਮ ਪ੍ਰਕਾਸ਼ ਸੋਨੀ ਨੇ ਅਪੀਲ ਕੀਤੀ ਹੈ ਕਿ ਖਾਲਸਾ ਜੀ ਦੇ ਸੰਪਰਕ ਵਿੱਚ ਆਏ ਲੋਕ ਆਪਣੀ ਅਤੇ ਪਰਿਵਾਰ ਦੀ ਸੁਰੱਖਿਆ ਮੁੱਖ ਰੱਖਦਿਆਂ ਪ੍ਰਸ਼ਾਸਨ ਨਾਲ ਸਹਿਯੋਗ ਕਰਨ ਅਤੇ ਆਪਣੀ ਜਾਂਚ ਕਰਾਉਣ ਲਈ ਅੱਗੇ ਆਉਣ ਤਾਂ ਜੋ ਕੋਰੋਨਾ ਵਾਇਰਸ ਦੀ ਕੜੀ ਨੂੰ ਤੋੜਿਆ ਜਾ ਸਕੇ। ਉਹਨਾਂ ਦੱਸਿਆ ਕਿ ਕੋਰੋਨਾ ਵਾਇਰਸ ਫੈਲਣ ਦੇ ਮੱਦੇਨਜ਼ਰ ਕਿਸੇ ਤਰ੍ਹਾਂ ਦੀ ਵੀ ਹੰਗਾਮੀ ਸਥਿਤੀ ਨਾਲ ਨਜਿੱਠਣ ਲਈ ਅੰਮ੍ਰਿਤਸਰ ਦੇ ਸਰਕਾਰੀ ਮੈਡੀਕਲ ਕਾਲਜ ਵਿੱਚ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਹਨ। ਇਸ ਕਾਲਜ ਵਿੱਚ ਵੈਂਟੀਲੇਟਰਾਂ ਦੀ ਗਿਣਤੀ ਪਹਿਲਾਂ 6 ਸੀ ਅਤੇ ਹੁਣ 30 ਹੋਰ ਵੈਂਟੀਲੇਟਰਾਂ ਦਾ ਪ੍ਰਬੰਧ ਕੀਤਾ ਜਾ ਰਿਹਾ, ਜਦਕਿ 14 ਪੁਰਾਣੇ ਵੈਂਟੀਲੇਟਰਾਂ ਦੀ ਮੁਰੰਮਤ ਕਰਵਾਈ ਜਾ ਰਹੀ ਹੈ।
ਸਾਨੂੰ ਸਰਕਾਰੀ ਤੌਰ 'ਤੇ ਜਾਣਕਾਰੀ 30 ਤਰੀਕ ਨੂੰ ਮਿਲੀ ਹੈ, ਜਦੋਂ ਗੁਰੂ ਰਾਮਦਾਸ ਹੋਸਪਿਟਲ ਵਾਲਿਆਂ ਨੇ ਸਾਡੇ ਕੋਲ ਰੈਫਰ ਕੀਤਾ। ਸਰਕਾਰ ਦੇ ਨੋਟਿਸ 'ਚ 30 ਤਰੀਕ ਨੂੰ ਸ਼ਾਮੀ ਆਏ, ਜਦੋਂ ਸਾਡੇ ਗੁਰੂ ਨਾਨਕ ਹੋਸਪਿਟਲ ਆਏ ਨੇ, ਉੱਥੇ ਜਿਹੜੇ ਉਹਨਾਂ ਨੂੰ ਦਾਨ ਕਰ ਲਿਆ ਗਿਆ, ਉਹਨਾਂ ਦੇ ਟੈਸਟ ਕੀਤੇ ਗਏ ਨੇ, ਉਹ ਪੋਜ਼ਿਟਿਵ ਆਏ ਨੇ। ਉਦੋਂ ਬਾਅਦ ਉਹਨਾਂ ਦਾ ਇਲਾਜ ਜਿਹੜਾ ਉਹ ਅਸੀਂ ਚਾਲੂ ਕਰਤਾ ਸੀ ਉੱਥੇ, ਪਰ ਪਰਮਾਤਮਾ ਦਾ ਭਾਣਾ ਇਹੋ ਜਿਹਾ ਵਰਤਿਆ। ਦੇਖੋ ਤਿਆਰੀਆਂ ਤਾਂ ਸਰਕਾਰ ਵੱਲੋਂ ਪੂਰੀਆਂ ਨੇ ਜੀ, ਸਾਡੇ ਦੇਖੋ ਮੈਡੀਕਲ ਕਾਲਜ ਪਟਿਆਲਾ, ਸਾਡੇ ਮੈਡੀਕਲ ਕਾਲਜ ਅੰਮ੍ਰਿਤਸਰ, ਸਾਡੇ ਹੋਸਪਿਟਲ ਜਿਹੜੇ ਨੇ ਜਿੱਥੇ ਸਾਰੇ ਟੈਸਟ ਜਿਹੜੇ ਹੋ ਰਹੇ ਨੇ, ਪਹਿਲਾਂ ਸਾਡੇ ਕੋਲ ਟੈਸਟ ਲੈਬਸ ਨਹੀਂ ਸੀਗੀਆਂ, ਮਸ਼ੀਨਾਂ ਨਹੀਂ ਸੀਗੀਆਂ, ਉਹਨੂੰ ਹੁਣ ਵੇਰਜਾ ਸਰਕਾਰ ਨੇ ਇੱਥੇ 2 ਮਸ਼ੀਨਾਂ ਜਿਹੜੀਆਂ ਨੇ ਸਾਡੇ ਕੋਲ ਪਟਿਆਲੇ ਨੇ ਇਸ ਵੇਲੇ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਕੋਵਿਡ-19 ਦੇ ਖਦਸ਼ੇ ਕਾਰਨ ਦੇਸ਼ ਵਿਆਪੀ ਲੌਕਡਾਊਨ ਅਤੇ ਪੰਜਾਬ ਵਿੱਚ ਕਰਫਿਊ ਦੇ ਮੱਦੇਨਜ਼ਰ ਸੂਬੇ ਵਿੱਚ ਪ੍ਰਵਾਸੀ ਮਜ਼ਦੂਰਾਂ ਦਾ ਕੋਈ ਮੁੱਦਾ ਨਹੀਂ ਹੈ ਅਤੇ ਉਹਨਾਂ ਵੱਲੋਂ ਸੂਬੇ ਵਿੱਚ ਫਸੇ ਸਾਰੇ ਹੀ ਪ੍ਰਵਾਸੀ ਮਜ਼ਦੂਰਾਂ ਨੂੰ ਫੈਕਟਰੀਆਂ ਵਿੱਚ ਹੀ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਹਨ। ਕੈਪਟਨ ਅਮਰਿੰਦਰ ਸਿੰਘ ਵੱਲੋਂ ਇਹ ਗੱਲ ਕਾਂਗਰਸ ਪ੍ਰਧਾਨ ਸੋਨੀਆ ਗਾਂਧੀ ਨਾਲ ਲੌਕਡਾਊਨ ਦੇ ਮੁੱਦੇ 'ਤੇ ਹੋਈ ਵੀਡੀਓ ਕਾਨਫਰੰਸਿੰਗ ਦੌਰਾਨ ਕਹੀ। ਸੋਨੀਆ ਗਾਂਧੀ ਵੱਲੋਂ ਪ੍ਰਵਾਸੀ ਮਜ਼ਦੂਰਾਂ ਦਾ ਮੁੱਦਾ ਆ ਚੁੱਕਿਆ ਗਿਆ ਜੀ, ਜਿਸ 'ਤੇ ਮੁੱਖ ਮੰਤਰੀ ਨੇ ਕਿਹਾ ਕਿ ਸੂਬਾ ਸਰਕਾਰ ਨੇ ਇਹਨਾਂ ਪ੍ਰਵਾਸੀਆਂ ਨੂੰ ਆਸਰਾ ਅਤੇ ਭੋਜਨ ਮੁਹੱਈਆ ਕਰਵਾਉਣ ਦੇ ਵਿਆਪਕ ਪੱਧਰ 'ਤੇ ਪ੍ਰਬੰਧ ਕੀਤੇ ਹਨ ਅਤੇ ਸੂਬੇ ਦੇ ਬਾਰਡਰ ਵੀ ਸੀਲ ਕੀਤੇ ਗਏ ਹਨ, ਜਿਸ ਕਰਕੇ ਪੰਜਾਬ ਛੱਡ ਕੇ ਨਹੀਂ ਜਾ ਸਕਦੇ। ਮੁੱਖ ਮੰਤਰੀ ਨੇ ਕਿਹਾ ਕਿ ਪ੍ਰਵਾਸੀ ਮਜ਼ਦੂਰਾਂ ਦਾ ਹਿਜਰਤ ਕਰਕੇ ਜਾਣ ਦਾ ਮੁੱਦਾ ਸਮੇਂ ਸਿਰ ਦਖਲ ਕਾਰਨ ਹੱਲ ਕਰ ਲਿਆ ਗਿਆ ਅਤੇ ਸਰਕਾਰ ਉਹਨਾਂ ਵਾਸਤੇ ਹਰ ਸੰਭਵ ਕਦਮ ਚੁੱਕ ਰਹੀ ਹੈ। ਮੁੱਖ ਮੰਤਰੀ ਨੇ ਦੱਸਿਆ ਕਿ ਪੰਜਾਬ ਵਿੱਚ ਆਉਂਦੇ ਵਾਢੀ ਸੀਜ਼ਨ ਦੇ ਮੱਦੇਨਜ਼ਰ ਕਿਸਾਨਾਂ ਅਤੇ ਹੋਰ ਸੰਬੰਧਿਤ ਅਦਾਰਿਆਂ ਲਈ ਵਿਆਪਕ ਪ੍ਰਬੰਧ ਕੀਤੇ ਗਏ ਹਨ। ਪੰਜਾਬ ਵਿੱਚ ਮੌਜੂਦ ਵੱਡੀ ਗਿਣਤੀ ਵਿੱਚ NRIs ਬਾਰੇ ਮੁੱਖ ਮੰਤਰੀ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਵੱਖ ਵੱਖ ਹਿੱਸਿਆਂ ਵਿੱਚ ਬਾਹਰਲੇ ਮੁਲਕਾਂ ਤੋਂ ਆਏ NRIs ਦਾ ਪਤਾ ਲਗਾਉਣ ਅਤੇ ਨਿਗਰਾਨੀ ਦਾ ਵੱਡੀ ਪੱਧਰ 'ਤੇ ਅਮਲ ਚੱਲਿਆ ਹੈ ਅਤੇ ਸਰਕਾਰ ਭਵਿੱਖ ਵਿੱਚ ਵੀ ਕਿਸੇ ਤਰ੍ਹਾਂ ਦੀ ਹੰਗਾਮੀ ਸਥਿਤੀ ਨਾਲ ਨਜਿੱਠਣ ਲਈ ਤਿਆਰ ਹੈ। ਇਸ ਵੇਲੇ ਸਿਰਫ ਪੰਜਾਬ ਵਿੱਚ ਹੀ ਨਹੀਂ ਸਮੁੱਚੇ ਭਾਰਤ ਅਤੇ ਵਿਸ਼ਵ ਵਿੱਚ ਕੋਰੋਨਾ ਵਾਇਰਸ ਦਾ ਖਤਰਾ ਬਣਿਆ ਹੋਇਆ ਹੈ, ਕਿਉਂਕਿ ਕੋਵਿਡ-19 ਲਾਇਲਾਜ ਹੈ ਅਤੇ ਇਸ ਦੀ ਅਜੇ ਤੱਕ ਕੋਈ ਵੈਕਸੀਨ ਨਹੀਂ ਬਣੀ, ਇਸ ਲਈ ਲੋਕਾਂ ਦਾ ਡਰ ਵੀ ਵਾਜਬ ਹੈ। ਭਾਰਤ ਵਿੱਚ ਕੋਰੋਨਾ ਵਾਇਰਸ ਨਾਲ ਪੀੜਤ ਮਰੀਜ਼ਾਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਹੋ ਰਿਹਾ, ਪਰ ਕੁਝ ਅਜਿਹੇ ਮਰੀਜ਼ ਵੀ ਨੇ ਜੋ ਸਿਹਤਯਾਬ ਹੋਏ ਨੇ ਅਤੇ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲੀ ਹੈ। ਅੱਜ ਅਸੀਂ ਤੁਹਾਨੂੰ ਅਜਿਹੇ ਹੀ ਇੱਕ ਜੁਝਾਰੂ ਪੰਜਾਬੀ ਦੀ ਕਹਾਣੀ ਦੱਸਣ ਜਾ ਰਹੇ ਹਾਂ। ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਖਨੂਰ ਦਾ ਵਾਸੀ ਗੁਰਦੀਪ ਸਿੰਘ ਇਟਲੀ ਤੋਂ ਆਇਆ ਸੀ ਅਤੇ ਉਸ ਦੀ ਕੋਰੋਨਾ ਵਾਇਰਸ ਤੋਂ ਪੀੜਤ ਹੋਣ ਦੀ ਪੁਸ਼ਟੀ ਹੋਈ। ਉਹ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਵਿੱਚ ਜ਼ੇਰੇ ਇਲਾਜ ਰਿਹਾ ਅਤੇ ਅੰਤ ਉਹ ਕੋਰੋਨਾ ਵਾਇਰਸ ਨੂੰ ਹਰਾਉਣ ਵਿੱਚ ਕਾਮਯਾਬ ਹੋਇਆ। ਗੁਰਦੀਪ ਸਿੰਘ ਅੱਜ ਪੰਜਾਬ ਦੇ ਲੋਕਾਂ ਲਈ ਹਿੰਮਤ, ਦਲੇਰੀ ਅਤੇ ਇੱਛਾ ਸ਼ਕਤੀ ਦਾ ਪ੍ਰਤੀਕ ਹੈ। ਪ੍ਰਸਾਰ ਭਾਰਤੀ ਦੇ ਨੁਮਾਇੰਦੇ ਨਾਲ ਗੱਲਬਾਤ ਕਰਦਿਆਂ ਗੁਰਦੀਪ ਸਿੰਘ ਨੇ ਕਿਹਾ ਕਿ ਮਜ਼ਬੂਤ ਇੱਛਾ ਸ਼ਕਤੀ ਅਤੇ ਸਿਹਤ ਵਿਭਾਗ ਦੀਆਂ ਹਦਾਇਤਾਂ ਦੀ ਇਨ ਬਿਨ ਪਾਲਣਾ ਹੀ ਕੋਰੋਨਾ ਵਾਇਰਸ ਤੋਂ ਬਚਣ ਦਾ ਕੋਈ ਤਰੀਕਾ ਹੈ। ਆਪਣੀ ਆਪ ਬੀਤੀ ਦੱਸਦਿਆਂ ਉਸਨੇ ਕਿਹਾ ਕਿ ਕੋਰੋਨਾ ਵਾਇਰਸ ਦਾ ਸ਼ੱਕ ਹੋਣ 'ਤੇ ਡਰਨ, ਘਬਰਾਉਣ ਜਾਂ ਭੱਜਣ ਦੀ ਲੋੜ ਨਹੀਂ, ਕਿਉਂਕਿ ਇਕਾਂਤਵਾਸ ਹੀ ਸਹੀ ਇਲਾਜ ਹੈ ਅਤੇ ਕੋਰੋਨਾ ਵਾਇਰਸ ਨੂੰ ਹਰਾਉਣਾ 100% ਸੰਭਵ ਹੈ। ਗੁਰਦੀਪ ਸਿੰਘ ਕੋਰੋਨਾ ਵਾਇਰਸ ਦੀ ਪੁਸ਼ਟੀ ਵਾਲਾ ਪੰਜਾਬ ਵਿੱਚ ਸਭ ਤੋਂ ਪਹਿਲਾ ਮਰੀਜ਼ ਸੀ। ਬੁਖਾਰ ਚੜ੍ਹਨ ਤੋਂ ਬਾਅਦ ਨੋਰਮਲ ਦਵਾਈਆਂ ਠੀਕ ਹੋ ਗਿਆ। ਮੈਂ ਇੱਥੇ ਟਿਕਟ ਲਈ ਸੀ, ਬੱਚਿਆਂ ਛੁੱਟੀਆਂ ਹੋਈਆਂ ਸੀਗੀਆਂ ਅਤੇ ਮੇਰੀ ਵੀ ਛੁੱਟੀਆਂ ਹੋਈਆਂ ਤਾਂ ਮੈਂ ਇੱਧਰ ਨੂੰ ਆ ਗਿਆ। ਦਿੱਲੀ ਏਅਰਪੋਰਟ 'ਤੇ ਵੀ ਸਕੈਨਿੰਗ ਕੀਤੀ ਮੇਰੀ, ਉਹਦੇ ਵਿੱਚ ਵੀ ਠੀਕ ਪਾਇਆ ਗਿਆ, ਬੁਖਾਰ ਦੇਖਿਆ ਠੀਕ ਪਾਇਆ ਗਿਆ। ਪਰ ਉੱਥੇ ਇੱਕ ਫਾਰਮ ਨੂੰ ਦਿੰਦੇ ਆ, ਪਰ ਉਹ 'ਤੇ ਮੈਂ ਆਪ ਲਿਖਿਆ ਵੀ ਮੈਨੂੰ ਉੱਥੇ 4 ਦਿਨ ਪਹਿਲਾਂ ਬੁਖਾਰ ਆਇਆ ਸੀ, ਠੀਕ ਹੋ ਗਿਆ ਸੀਗਾ। ਬੱਚੇ ਨੂੰ ਮੈਂ ਖੰਘ ਲਿਖੀ ਸੀ, ਮਾੜੀ ਜਿਹੀ ਖੰਘ ਸੀ, ਅਤੇ ਵਾਈਫ ਨੂੰ ਮੈਂ ਆਪਣੀ ਨੂੰ ਲਿਖਿਆ ਸੀਗਾ ਵੀ ਮਾੜੀ ਸਾਹ ਦੀ ਪ੍ਰੋਬਲਮ, ਮੈਂ ਆਪਣੇ ਚੈੱਕਅਪ ਕਰਾਉਣਾ ਚਾਹੁੰਦਾ, ਪਰ ਉੱਥੇ ਕੋਈ ਚੀਜ਼ ਆਈ ਨਹੀਂ। ਮੁੜ ਕੇ ਸਾਡੀ ਉੱਥੇ 7 ਘੰਟੇ ਸਟੇ ਸੀਗੀ, ਉਹ ਤੋਂ ਬਾਅਦ ਮੈਂ ਅੰਮ੍ਰਿਤਸਰ ਆਇਆ। ਅੰਮ੍ਰਿਤਸਰ ਵੀ ਮੈਂ ਠੀਕ ਪਾਇਆ ਗਿਆ, ਉਹਨੂੰ ਜੋ ਕੁਛ ਸਕੈਨ ਆਪਣਾ ਬੁਖਾਰ ਦੇਖਿਆ ਠੀਕ ਸੀ, ਪਰ ਮੈਂ ਉਹਨਾਂ ਇੱਕ ਸੋਝਿਆ ਡਾਕਟਰ ਸੀਗਾ ਕੋਈ 60 ਸਾਲ ਦੀ ਉਮਰ ਦਾ, ਮੈਂ ਉਹਨੂੰ ਸਿਫਾਰਸ਼ ਕੀਤੀ, ਆਪਣੇ ਇਹਦਾ ਸਵਾਲ ਕੀਤਾ ਵੀ ਮੈਂ ਕੋਈ ਹੋਸਪਿਟਲ ਲੈਣਾ ਚਾਹੁੰਦਾ ਹਾਂ ਅਤੇ ਮੈਂ ਆਪਣਾ ਚੈੱਕਅਪ ਕਰਾਉਣਾ ਚਾਹੁੰਦਾ। ਉਹਨੇ ਮੈਨੂੰ ਵੇਟ ਕਰਨ ਨੂੰ ਕਿਹਾ ਵੀ 1/2 ਘੰਟਾ ਬਹਿ ਗਿਆ। ਮੈਂ ਸਾਈਡ 'ਤੇ ਮੇਰੇ ਕੋਲ ਹੈਂਡ ਬੈਗ ਹੀ ਸੀਗੇ, ਨਾ ਕਿ ਮੇਰੇ ਕੋਲ ਆਪਣਾ ਹੋਰ ਚੀਜ਼ ਸੀਗੀ ਜਿਹੜੀ ਮੈਂ ਉੱਧਰਲੇ ਬੰਨੇ ਲੈ ਕੇ ਜਾਣਾ ਸੀਗਾ। ਮੈਂ ਉੱਥੇ ਬੈਠਾ ਰਿਹਾ, ਬਹਿ ਕੇ ਤਾਂ ਪਾਸਪੋਰਟ ਵੀ ਉਹਨਾਂ ਨੂੰ ਮੈਂ ਦੇ ਤੇ, ਡਾਕਟਰਾਂ ਨੇ ਉਹਨੇ ਉੱਥੋਂ ਸਟੈਂਪ ਕਰਾ ਕੇ ਤਾਂ ਉਹ ਜਿਹਨੇ ਇਹਨੇ ਚੈੱਕ ਕੀਤੇ ਉਹਨੇ ਵੀ ਬੜੇ ਇੰਨਾ ਹੱਥ ਉੱਤੇ। ਉਹ ਤੋਂ ਬਾਅਦ ਜਿਹੜੇ ਇਹਨਾਂ ਨੇ ਰਨਵੇ 'ਤੇ ਸਾਨੂੰ ਐਂਬੂਲੈਂਸ ਦਿੱਤੀ, ਉਹਦੇ ਵਿੱਚ ਵੀ ਉਹ ਬੰਦਿਆਂ ਜਿਹੜੇ ਆਏ ਡਾਕਟਰ ਆਏ ਵਰਦੀਆਂ ਪਾਈਆਂ ਸੀ, ਉਹ ਹੋਸਪਿਟਲ ਗੁਰੂ ਨਾਨਕ ਹੋਸਪਿਟਲ ਲਿਆ, ਗੁਰੂ ਨਾਨਕ ਹੋਸਪਿਟਲ ਹਾਂਜੀ ਅੰਮ੍ਰਿਤਸਰ। ਮੈਂ ਉਹਨਾਂ ਨੂੰ ਦੱਸਿਆ ਵੀ ਮੈਨੂੰ ਉੱਥੇ ਆਹ ਚੀਜ਼ ਆਈ ਆ, ਪਰ ਹੁਣ ਉਹਨੇ ਵੀ ਚੈੱਕਅਪ ਕੀਤਾ, ਉਸ ਵੇਲੇ ਕੁਛ ਨਹੀਂ ਆਇਆ ਮੇਰੇ 'ਚ, ਠੀਕ ਹੈ ਜੀ। ਉਹ ਤੋਂ ਬਾਅਦ ਸਾਡੇ ਸੈਂਪਲ ਲੈ ਗਏ ਤਾਂ ਉਸ ਵੇਲੇ ਲੈਬ ਅੰਮ੍ਰਿਤਸਰ ਹੈ ਨਹੀਂ ਸੀ,
ਉਹ ਦਿੱਲੀ ਭੇਜਿਆ ਗਿਆ ਉਹ ਚਾਰ ਦਿਨ ਬਾਅਦ ਉਹਦੇ ਵਿੱਚ ਮੈਂ ਏ ਸੀ ਦਾ ਮਰੀਜ਼ ਪਾਇਆ ਹਾਂਜੀ ਪੋਜ਼ਿਟਿਵ ਆਇਆ ਇਹਦੇ ਵਿੱਚ ਜਿਲ੍ਹੇ ਆਇਆ ਅਤੇ ਉਹ ਚੌਂ ਦਿਨਾਂ ਦੇ ਵਿੱਚ ਪਹਿਲਾਂ ਤਾਂ ਮੈਨੂੰ ਬੱਚੇ ਦੀ ਖੰਘ ਕੋਈ ਨੋਰਮਲ ਸੀ ਆਪਾਂ ਸੀ ਠੀਕ ਹੈ ਫਿੱਟ ਸੀ ਸਰੀਰ ਬਿਮਾਰ ਤੋਂ ਇਲਾਵਾ ਤੁਹਾਨੂੰ ਹੋਰ ਕੋਈ ਸਿੰਪਟਮ ਨਹੀਂ ਸੀ ਕੋਈ ਬੁਖਾਰ ਵੀ ਠੀਕ ਹੋ ਚੁੱਕਾ ਸੀ ਮੂਲੀ ਦਵਾਈ ਨਾਲ ਪਰ ਮੈਂ ਆਪਣੇ ਇਹਨਾਂ ਨੂੰ ਕਿਹਾ ਵੀ ਮੈਂ ਤਾਂ ਪਰਿਵਾਰ 'ਤੇ ਜਾਵਾਂਗਾ ਹਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਿਵਲ ਸਰਜਨ ਡਾਕਟਰ ਜਸਬੀਰ ਸਿੰਘ ਨੇ ਗੁਰਦੀਪ ਸਿੰਘ ਦੀ ਹਿੰਮ ਦੀ ਸ਼ਲਾਘਾ ਕੀਤੀ ਅਤੇ ਲੋਕਾਂ ਨੂੰ ਕੋਰੋਨਾ ਵਾਇਰਸ ਤੋਂ ਬਚਣ ਲਈ ਸਮਾਜਿਕ ਦੂਰੀ ਬਣਾ ਕੇ ਰੱਖਣ ਦੀ ਜ਼ੋਰਦਾਰ ਅਪੀਲ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਘਰਾਂ ਵਿੱਚ ਰਹਿ ਕੇ ਰੋਗਾਂ ਨਾਲ ਲੜਨ ਦੀ ਆਪਣੀ ਸ਼ਕਤੀ ਵਧਾਉਣੀ ਚਾਹੀਦੀ ਹੈ ਅਤੇ ਰੂਟੀਨ ਪ੍ਰੋਟੀਨ ਯੁਕਤ ਖੁਰਾਕੀ ਚੀਜ਼ਾਂ ਦਾਲਾਂ ਹਰੀਆਂ ਪੱਤੇਦਾਰ ਸਬਜ਼ੀਆਂ ਅਦਰਕ ਅਤੇ ਲਸਣਾਂ ਦੀ ਵਰਤੋਂ ਜ਼ਿਆਦਾ ਕਰਨੀ ਚਾਹੀਦੀ ਹੈ। ਸ਼ੂਗਰ ਜਾਂ ਬਲੱਡ ਪ੍ਰੈਸ਼ਰ ਦੀ ਬਿਮਾਰੀ ਨਾਲ ਪੀੜਿਤ ਲੋਕ ਆਪਣੀ ਦਵਾਈ ਸਮੇਂ ਸਿਰ ਲੈ ਕੇ ਬਿਮਾਰੀ ਨੂੰ ਕੰਟਰੋਲ ਵਿੱਚ ਰੱਖਣ। ਉਹਨਾਂ ਲੋਕਾਂ ਨੂੰ ਘਰ ਵਿੱਚ ਰਹਿ ਕੇ ਸਮਾਜਿਕ ਦੂਰੀ ਬਣਾਉਣ ਦੀ ਹਦਾਇਤ ਕੀਤੀ। ਦੇਸ਼ ਵਿਆਪੀ ਲੋਕਡਾਊਨ ਦੌਰਾਨ ਕੋਰੋਨਾ ਵਾਇਰਸ ਤੋਂ ਬਚਾਅ ਲਈ ਲੋਕਾਂ ਨੂੰ ਸਖਤੀ ਨਾਲ ਘਰ ਦੇ ਅੰਦਰ ਹੀ ਰਹਿਣ ਦੀਆਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਹਨ। ਲੋਕਡਾਊਨ ਦੌਰਾਨ ਉਸਾਰੂ ਕੰਮਾਂ ਵਿੱਚ ਆਪਣੇ ਆਪ ਨੂੰ ਲਗਾ ਕੇ ਕਿਵੇਂ ਮਾਨਸਿਕ ਸੰਤੁਸ਼ਟੀ ਹਾਸਲ ਹੋ ਸਕਦੀ ਹੈ ਇਹ ਰੋਪੜ ਜ਼ਿਲ੍ਹੇ ਦੇ ਇੱਕ ਅਧਿਆਪਕ ਨੇ ਕਰਕੇ ਵਿਖਾਇਆ ਅਤੇ ਇਸ ਵੇਲੇ ਉਹ ਸਮਾਜ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਮਨਜਿੰਦਰ ਸਿੰਘ ਨਾਮੀ ਇਹ ਵਿਅਕਤੀ ਭਾਵੇਂ ਪੇਸ਼ੇ ਤੋਂ ਅਧਿਆਪਕ ਹੈ ਪਰ ਉਸ ਨੂੰ ਫਰਨੀਚਰ ਬਣਾਉਣ ਦਾ ਬੜਾ ਸ਼ੌਂਕ ਸੀ ਅਤੇ ਉਸ ਨੇ ਕਰਫਿਊ ਦੌਰਾਨ ਆਪਣੇ ਘਰ ਦੇ ਅੰਦਰ ਹੀ ਰਹਿ ਕੇ ਫਰਨੀਚਰ ਤਿਆਰ ਕਰਨ ਦਾ ਕੰਮ ਸ਼ੁਰੂ ਕੀਤਾ। ਪ੍ਰਸਾਰ ਭਾਰਤੀ ਦੇ ਰੋਪੜ ਸਥਿਤ ਨੁਮਾਇੰਦੇ ਨੇ ਦੱਸਿਆ ਕਿ 10 ਦਿਨ ਤੋਂ ਲਗਾਤਾਰ ਕੰਮ ਕਰ ਰਹੇ ਮਨਜਿੰਦਰ ਸਿੰਘ ਨੇ ਹੁਣ ਤੱਕ ਕੋਈ 8 ਦੇ ਕਰੀਬ ਛੋਟੀਆਂ ਅਲਮਾਰੀਆਂ ਬਣਾਈਆਂ ਹਨ। ਮਨਜਿੰਦਰ ਸਿੰਘ ਦੱਸਦਾ ਹੈ ਕਿ ਉਸ ਨੂੰ ਫਰਨੀਚਰ ਬਣਾਉਣ ਦੇ ਨਾਲ ਨਾਲ ਕੰਧਾਂ 'ਤੇ ਟੈਕਸਚਰ ਕਰਨ ਦਾ ਵੀ ਸ਼ੌਂਕ ਹੈ ਅਤੇ ਤਾਲਾਬੰਦੀ ਕਰਕੇ ਛੁੱਟੀਆਂ ਦੌਰਾਨ ਉਸ ਨੇ ਆਪਣੀ ਛੱਤ ਦੀਆਂ ਸਾਰੇ ਘਰ ਦੀਆਂ ਕੰਧਾਂ ਵੀ ਖੁਦ ਪੇਂਟ ਕੀਤੀਆਂ ਹਨ। ਦੇਖੋ ਜਿਸ ਤਰ੍ਹਾਂ ਕਿ ਪੂਰੇ ਵਿਸ਼ਵ ਦੇ ਵਿੱਚ ਕੋਰੋਨਾ ਵਾਇਰਸ ਦੀ ਦਾ ਕਹਿਰ ਜਾਰੀ ਹੈ ਅਤੇ ਭਾਰਤ ਦੇ ਵਿੱਚ ਵੀ ਦਸਤਕ ਦੇ ਚੁੱਕਿਆ ਹੈ ਅਤੇ ਇਸ ਦਾ ਪਤਾ ਪਹਿਲਾਂ ਹੀ ਚੱਲ ਚੁੱਕਿਆ ਸੀ ਅਤੇ ਉਸ ਦਰਮਿਆਨ ਦੇ ਵਿੱਚ ਮੈਂ ਮਾਰਕੀਟ ਤੋਂ ਜਾ ਕੇ ਇਹ ਫਰਨੀਚਰ ਬਣਾਉਣ ਦਾ ਸਾਰਾ ਸਮਾਨ ਖਰੀਦ ਕੇ ਲੈ ਕੇ ਆ ਕੇ ਜਮ੍ਹਾਂ ਸਟਾਕ ਕਰ ਲਿੱਤਾ ਸੀ ਅਤੇ ਜਿਸ ਤਰ੍ਹਾਂ ਹੀ ਕਰਫਿਊ ਲੱਗਿਆ ਉਸ ਦਰਮਿਆਨ ਦੇ ਵਿੱਚ ਬਾਹਰ ਨਿਕਲਣ ਦੀ ਬਜਾਏ ਮੈਂ ਆਪਣੀ ਹੌਬੀ ਕਾਰਪੈਂਟਰੀ ਨੂੰ ਡਿਵੈਲਪ ਕਰਨ ਦੇ ਲਈ ਇਹ ਬਾਕਸ ਬੈੱਡ ਦੇ ਨਾਲ ਜਿਹੜੀ ਸੈਟੀ ਬਣਦੀ ਹੈ ਇੱਕ ਇੱਕ ਦਰਾਜ਼ ਅਤੇ ਇੱਕ ਇੱਕ ਅਲਮਾਰੀ ਮੈਂ ਬਣਾਈ ਹੈ ਅਤੇ ਕਰੀਬ ਟੋਟਲ 8 ਕਬੋਰਡ ਬਣਾਏ ਨੇ ਅਤੇ ਨਾਲ ਇੱਕ ਪ੍ਰੈਸ ਕਰਨ ਦਾ। ਇਸ ਵੇਲੇ ਸਮੁੱਚਾ ਦੇਸ਼ ਕੋਵਿਡ-19 ਦੇ ਫੈਲਣ ਦੇ ਮੱਦੇਨਜ਼ਰ ਲੋਕਡਾਊਨ ਹੇਠ ਹੈ ਅਤੇ ਪੰਜਾਬ ਵਿੱਚ ਵੀ ਕਰਫਿਊ ਲਗਾਤਾਰ ਜਾਰੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਪ੍ਰਸ਼ਾਸਨ ਵੱਲੋਂ ਨਵੇਂ ਦਿਸ਼ਾ ਨਿਰਦੇਸ਼ਾਂ ਤਹਿਤ ਵਾਢੀ ਸੀਜ਼ਨ ਦੇ ਮੱਦੇਨਜ਼ਰ ਕਿਸਾਨਾਂ ਨੂੰ ਕਈ ਤਰ੍ਹਾਂ ਦੀਆਂ ਛੋਟਾਂ ਦਿੱਤੀਆਂ ਗਈਆਂ ਹਨ। ਤਰਨ ਤਾਰਨ ਦੇ ਡਿਪਟੀ ਕਮਿਸ਼ਨਰ ਪ੍ਰਦੀਪ ਕੁਮਾਰ ਸੱਭਰਵਾਲ ਵੱਲੋਂ ਜਾਰੀ ਹੁਕਮਾਂ ਅਨੁਸਾਰ ਕਿਸਾਨਾਂ ਵੱਲੋਂ ਕਣਕ ਦੀ ਫਸਲ ਦੀ ਕਟਾਈ ਅਤੇ ਵੱਖ ਵੱਖ ਖੇਤੀ ਕਾਰਜਾਂ ਲਈ ਆਪਣੇ ਖੇਤ ਮਜ਼ਦੂਰਾਂ ਸਮੇਤ ਖੇਤਾਂ ਵਿੱਚ ਆਉਣ ਜਾਣ ਵਾਸਤੇ ਸਵੇਰੇ 6 ਵਜੇ ਤੋਂ 9 ਵਜੇ ਤੱਕ ਛੋੜ ਦਿੱਤੀ ਗਈ ਹੈ ਅਤੇ ਖੇਤਾਂ ਤੋਂ ਵਾਪਸ ਆਉਣ ਦਾ ਸਮਾਂ ਸ਼ਾਮ 7 ਵਜੇ ਤੋਂ 9 ਵਜੇ ਤੱਕ ਹੋਵੇਗਾ। ਫਸਲ ਦੀ ਕਟਾਈ ਬਿਜਾਈ ਅਤੇ ਟੋਆ ਟੁਆਈ ਲਈ ਵਰਤੀ ਜਾਣ ਵਾਲੀ ਮਸ਼ੀਨਰੀ ਜਿਵੇਂ ਟਰੈਕਟਰ ਟਰਾਲੀ ਕੰਬਾਈਨ ਹਾਰਵੈਸਟਰ ਸਟਰਾ ਰੀਪਰ ਆਦਿ ਆਵਾਜਾਈ 'ਤੇ ਵੀ ਮੁਕੰਮਲ ਤੌਰ 'ਤੇ ਛੋੜ ਦਿੱਤੀ ਗਈ ਹੈ। ਸਰਕਾਰੀ ਅਤੇ ਨਿੱਜੀ ਖੇਤਰ ਵਿੱਚ ਫਾਰਮ ਮਸ਼ੀਨਰੀ ਨਾਲ ਸੰਬੰਧਿਤ ਕਸਟਮ ਹਾਇਰਿੰਗ ਸੈਂਟਰਾਂ ਖੇਤੀ ਮਸ਼ੀਨਰੀ ਬੈਂਕ ਦੇ ਸੰਚਾਲਨ ਦੀ ਛੋਟ ਵੀ ਦਿੱਤੀ ਗਈ ਹੈ। ਖੇਤੀ ਮਸ਼ੀਨਰੀ ਦੀ ਰਿਪੇਅਰ ਅਤੇ ਸਪੇਅਰ ਪਾਰਟਸ ਦੀਆਂ ਦੁਕਾਨਾਂ ਨੂੰ ਸਵੇਰੇ 7 ਵਜੇ ਤੋਂ 11 ਵਜੇ ਤੱਕ ਖੋਲ੍ਹਣ ਦੀ ਇਜਾਜ਼ਤ ਦਿੱਤੀ ਗਈ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਰਫਿਊ ਦੇ ਦੌਰਾਨ ਜਿਹੜੇ ਸਾਡੇ ਫਾਰਮਰਸ ਆ ਉਹਨਾਂ ਨੂੰ ਬਹੁਤ ਸਾਰੀਆਂ ਅਸੀਂ ਰਿਲੈਕਸੇਸ਼ਨ ਦਿੱਤੀਆਂ ਗਈਆਂ। ਜਿਸ ਤਰ੍ਹਾਂ ਜਿਹੜੀ ਉਹਨਾਂ ਦੀ ਫਸਲ ਦੀ ਕਟਾਈ ਦਾ ਸਮਾਂ ਹੈ ਉਹ ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਜਿਹੜੇ ਆਪਣੇ ਫੀਲਡ ਦੇ ਵਿੱਚ ਜਾ ਸਕਦੇ ਆ ਅਤੇ ਵਾਪਸੀ ਦਾ ਉਹਨਾਂ ਸ਼ਾਮ ਨੂੰ 7 ਵਜੇ ਤੋਂ ਲੈ ਕੇ 9 ਵਜੇ ਤੱਕ ਵਾਪਸ ਆ ਸਕਦੇ। ਇਸੇ ਤਰ੍ਹਾਂ ਕਿਉਂਕਿ ਸਾਡਾ ਬਹੁਤ ਸਾਰਾ ਏਰੀਆ ਜਿਹੜਾ ਹੈਗਾ ਪੈਂਦਾ ਹੈ ਇੰਟਰਨੈਸ਼ਨਲ ਬਾਰਡਰ ਹੈ ਪਾਕਿਸਤਾਨ ਦੇ ਨਾਲ ਲੱਗਦਾ ਹੈ, ਉਸ ਤੋਂ ਜਿਹੜੀ ਸਾਡੀ ਕੰਡਿਆਲੀ ਤਾਰ ਤੋਂ ਬਾਹਰ ਜਿਹੜੀ ਸਾਡਾ ਰਕਵਾ ਹੈ ਉਹ ਕੋਈ 4100 ਏਕੜ ਹੈ, ਉਹਦੇ ਲਈ ਵੀ ਫਾਰਮਰ ਦਾ ਜਿਹੜਾ ਸਮਾਂ ਹੈ ਸਵੇਰੇ 9 ਵਜੇ ਤੋਂ ਲੈ ਕੇ 4 ਵਜੇ ਤੱਕ ਰੱਖਿਆ ਗਿਆ ਹੈ। ਕਿਸੇ ਵੀ ਫਾਰਮਰ ਨੂੰ ਜਲੰਧਰ ਪ੍ਰਸ਼ਾਸਨ ਨੇ ਕਰਫਿਊ ਦੌਰਾਨ ਲੋਕਾਂ ਤੱਕ ਫਲ ਸਬਜ਼ੀਆਂ ਅਤੇ ਹੋਰ ਜ਼ਰੂਰੀ ਸਮਾਨ ਪਹੁੰਚਾਉਣ ਦਾ ਜੰਗੀ ਪੱਧਰ 'ਤੇ ਸ਼ੁਰੂ ਕੀਤਾ ਗਿਆ ਕੰਮ ਲਗਾਤਾਰ ਜਾਰੀ ਰੱਖਣ ਦਾ ਭਰੋਸਾ ਦਿੱਤਾ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਜਲੰਧਰ ਦੇ ਡਿਪਟੀ ਕਮਿਸ਼ਨਰ ਵਰਿੰਦਰ ਸ਼ਰਮਾ ਨੇ ਜਲੰਧਰ ਜ਼ਿਲ੍ਹੇ ਦੀਆਂ ਵੱਖ ਵੱਖ ਮੰਡੀਆਂ ਵਿੱਚ ਭੀੜ ਇਕੱਠੀ ਹੋਣ ਦੀਆਂ ਖਬਰਾਂ ਵਾਇਰਲ ਹੋਣ ਦੇ ਮੱਦੇਨਜ਼ਰ ਆੜ੍ਹਤੀਆਂ ਵੱਲੋਂ ਹੜਤਾਲ ਦੀ ਧਮਕੀ ਨੂੰ ਸਾਹਮਣੇ ਰੱਖਦਿਆਂ ਬਦਲਵੇਂ ਪ੍ਰਬੰਧ ਦੀ ਰਣਨੀਤੀ ਤਿਆਰ ਕੀਤੀ ਹੈ ਅਤੇ ਜ਼ਿਲ੍ਹੇ ਦੇ ਲੋਕਾਂ ਨੂੰ ਬਿਲਕੁਲ ਵੀ ਨਾ ਘਬਰਾਉਣ ਲਈ ਆਖਿਆ ਹੈ। ਕਿ ਅੱਜ ਮੇਰੇ ਸਵੇਰੇ ਕੁਛ ਆੜ੍ਹਤੀ ਵੀਰਾਂ ਨੇ ਜਿਹੜੇ ਕਿ ਮੰਡੀ ਦੇ ਨੇ ਉਹਨਾਂ ਨੇ ਲੋਕਾਂ ਨੂੰ ਇਹ ਥ੍ਰੈਟ ਦਿੱਤੀ ਹੈ ਕਿ ਵੀ ਉਹ 1-2 ਦਿਨਾਂ ਦੀ ਜਿਹੜੀ ਹੈਗੀ ਹੈ ਮੰਡੀ 'ਚ ਸਟ੍ਰਾਈਕ ਕਰ ਦੇਣਗੇ। ਇਹਦੇ ਕਰਕੇ ਲੋਕਾਂ 'ਚ ਬੜੀ ਪੈਨਿਕ ਹੋ ਗਿਆ ਔਰ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਵੀ ਪਤਾ ਨਹੀਂ ਸਬਜ਼ੀ ਮਿਲਣੀ ਨਹੀਂ 2 ਦਿਨਾਂ ਨੂੰ। ਇਸ ਗੱਲ ਦੀ ਮਹੱਤਤਾ ਸਮਝਦੇ ਹੋਏ ਸਵੇਰ ਤੋਂ ਮੇਰੇ 6-7 ਘੰਟੇ ਇਸੇ ਕੰਮ 'ਤੇ ਲੱਗ ਗਏ।
मैं सारिया गल्लां सांझियां करना चाहना 25 लाख लोगों नूं आपां हरी सब्जी पहुंचाउणी ताकि उन्हां दी सेहत ठीक रहे और ताकि किसान वीरां दी जिहड़ी फसल हैगी उह ठीक रूप च विकदी रहे। बहुत सारिया खबरां मेरे प्रेस वाले वीरां ने लाईआं कि मंडी च भीड़ हुंदी है, मंडी च 250 आड़तीए ने, जे आड़तीए कोल 2 मजदूर होण तां 500 मजदूर हो गए, 750 बंदा हो गया, 1000 रेहड़ी वाला 1750 बंदा हो गया। इन्ने बंदे होने तो थोड़ी बहुत भीड़ होनी है, जेकर साडे नाल सहयोग ना कर लगभग 40-50 एकड़ दे विच मंडी है और सारे एरिए विच खिलर के अगर ये सब्जियां ना बेच। ਹੁਣ ਇਜਾਜ਼ਤ ਚਾਹਾਂਗੇ, ਨਮਸਕਾਰ।